ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਗੇ ਜਾਣ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਇਸ ਮੌਕੇ ਦਾ ਲਾਭ ਚੁੱਕੋ ਤੇ ਆਪਣੇ ਬਾਕੀ ਘਰ ਦੇ ਸਦੱਸਿਆਂ ਨੂੰ ਬੁਲਾਓ ਤੇ ਤਾਂ ਕਿ ਸਾਡੇ ਨਾਲ ਗੱਲਾਂ ਨੂੰ ਸਾਂਝਾ ਕਰ ਪਾਣ, ਸਮਝ ਪਾਣ ਤੇ ਘਰ ਵਿੱਚ ਬੱਚਿਆਂ ਨਾਲ ਮਿਹਨਤ ਕਰ ਪਾਣ। ਇਹ ਕਿਵੇਂ ਕਰ ਸਕਦੇ ਤੇ ਕਿਉਂ ਕਰਨਾ ਜ਼ਰੂਰੀ ਹੈ ਉਹ ਦੇਖਦੇ ਹਾਂ। ਹੀਅਰਿੰਗ ਇੱਕ ਦਿਮਾਗ ਦਾ ਫੰਕਸ਼ਨ ਹੈ। ਕਹਿਣ ਦਾ ਮਤਲਬ ਕਿ ਇਹ ਸਿਰਫ ਬਾਹਰ ਦੇ ਕੰਨ ਜਾਂ ਅੰਦਰਲੇ ਕੰਨ ਦੀ ਸਮੱਸਿਆ ਨਹੀਂ, ਬਲਕਿ ਦਿਮਾਗ ਦਾ ਉਸ ਹਿੱਸਾ ਜਿੱਥੇ ਕਿ ਸੁਣਨ ਤੇ ਬੋਲਣ ਦਾ ਵਿਕਾਸ ਹੁੰਦਾ ਹੈ, ਉਹਦਾ ਸੰਪੂਰਨ ਵਿਕਾਸ ਹੋਣਾ ਵੀ ਬਹੁਤ ਜ਼ਰੂਰੀ ਹੈ। ਤੇ ਬੱਚਾ ਜਦ ਇੰਪਲਾਂਟ ਹੋ ਜਾਂਦਾ ਹੈ ਤੇ ਹਰ ਮਾਹੌਲ, ਹਰ ਜਗ੍ਹਾ, ਹਰ ਬੰਦੇ ਦੀ ਆਵਾਜ਼ ਨੂੰ, ਗੱਲਾਂ ਨੂੰ ਸੁਣਦਾ ਹੈ ਤੇ ਉਹਦਾ ਉਸ ਹਿੱਸੇ ਦਾ ਵਿਕਾਸ ਵੀ ਹੁੰਦਾ ਹੈ। ਤੇ ਅਸੀਂ ਇਹ ਵੀ ਦੇਖਿਆ ਹੈ ਕਿ ਜਿਹੜਾ ਬੱਚਾ ਸੁਣ ਕੇ ਵੱਧ ਤੋਂ ਵੱਧ ਸਿੱਖਦਾ ਹੈ, ਉਹਦੇ ਰਿਜ਼ਲਟ ਵੱਧ ਤੋਂ ਵੱਧ ਚੰਗੇ ਵੀ ਆਉਂਦੇ, ਪੜ੍ਹਾਈ ਵਿੱਚ ਵੀ ਵਧੀਆ ਰਹਿੰਦੇ ਨੇ। ਤੇ ਇੱਥੇ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਸ਼ਾਰਿਆਂ ਨੂੰ, ਜਿਹੜਾ ਕਿ ਪਹਿਲਾਂ ਵੀ ਕਰ ਰਹੇ ਸੀ, ਹੁਣ ਨਿਆਣੇ ਨੇ ਉਹਨਾਂ ਨਾਲ ਤੇ ਹਲੇ ਇਸ਼ਾਰੇ ਸ਼ੁਰੂ ਹੀ ਕੀਤੇ ਨੇ, ਤੇ ਜਿਹੜੇ ਬੱਚੇ ਥੋੜੇ ਜਿਹੇ ਵੱਡੇ ਨੇ ਉਹਨਾਂ ਨਾਲ ਜਿਹੜੇ ਤੁਸੀਂ ਇਸ਼ਾਰੇ ਇਸਤੇਮਾਲ ਕਰਦੇ ਹੋ ਉਹਨਾਂ ਨੂੰ ਘਟਾ ਕੇ ਬਲਕਿ ਉਹਨਾਂ ਦੀ ਸੁਣਨ ਤੇ ਜ਼ਿਆਦਾ ਧਿਆਨ ਦਿਓ ਤਾਂ ਕਿ ਉਹਨਾਂ ਦੇ ਦਿਮਾਗ ਦੇ ਉਸ ਹਿੱਸੇ ਦਾ ਵੀ ਸੰਪੂਰਨ ਵਿਕਾਸ ਹੋ ਪਾਏ। ਇਹ ਕਿਵੇਂ ਹੋਏਗਾ ਉਹ ਅਸੀਂ ਅੱਗੇ ਦੇਖਦੇ ਹਾਂ। ਜਿਵੇਂ ਕਿ ਜਦੋਂ ਬੱਚਾ ਪ੍ਰੋਸੈਸਰ ਸ਼ੁਰੂਆਤ ਵਿੱਚ ਲਗਾਉਂਦਾ ਹੈ ਤੇ ਸਾਨੂੰ ਇਹ ਸਭ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਕਿ ਬੱਚਾ ਉਸ ਪ੍ਰੋਸੈਸਰ ਨੂੰ ਪੂਰਾ ਦਿਨ ਲਗਾ ਕੇ ਰੱਖੇ। ਤੇ ਇਹਦੇ ਲਈ ਜਦ ਬੱਚਾ ਸ਼ੁਰੂਆਤੀ ਦੌਰ ਵਿੱਚ ਹੁੰਦਾ ਹੈ ਤਾਂ ਉਹਦੇ ਲਈ ਥੋੜਾ ਜਿਹਾ ਔਖਾ ਹੁੰਦਾ ਹੈ ਕਿ ਵੀ ਬੱਚਾ ਨਹੀਂ ਲਗਾਉਂਦਾ, ਮਾਪਿਓ ਦੱਸਦੇ ਆ ਕਿ ਵੀ ਔਖਾ ਕਰਦਾ ਹੈ, ਥੋੜੀ ਦੇਰ ਲਾਉਂਦਾ ਹੈ ਫਿਰ ਕੱਟ ਦਿੰਦਾ ਹੈ। ਤੇ ਉਹਨਾਂ ਛੋਟੇ ਬੱਚੇ ਜਾਂ ਵੱਡੇ ਵੀ ਹਨ ਤੇ ਉਹਨਾਂ ਨਾਲ ਤੁਸੀਂ ਉਹਨਾਂ ਨੂੰ ਖੇਡ ਵਿੱਚ ਰਲਾ ਕੇ, ਉਹਨਾਂ ਦੇ ਮਨਪਸੰਦ ਦਾ ਕੰਮ ਵਿੱਚ ਲਗਾ ਕੇ, ਟੀਵੀ ਜਾਂ ਫੋਨ ਤੇ ਥੋੜੀ ਦੇਰ ਲਗਾ ਕੇ ਉਹਨਾਂ ਨੂੰ ਇੱਕ ਵਾਰ ਐਡਵਾਈਸ ਪਾ ਸਕਦੇ ਹੋ ਤੇ ਉਹਦੇ ਨਾਲ ਅੱਗੇ ਧੀਰੇ ਧੀਰੇ ਉਹਦੇ ਨਾਲ ਕੰਮ ਕਰ ਸਕਦੇ ਹੋ। ਤੇ ਜਿਹੜੇ ਮੈਂ ਇੱਥੇ ਕੁਝ ਤੁਹਾਨੂੰ ਟਿਪਸ ਵੀ ਦੇਣਾ ਚਾਹਾਂਗੀ ਕਿ ਤੁਸੀਂ ਜਦ ਪ੍ਰੋਸੈਸਰ ਲਗਾਉਣਾ ਹੈ ਤੇ ਉਹਨੂੰ ਕਿਵੇਂ ਧਿਆਨ ਰੱਖਣਾ ਚਾਹੀਦਾ ਹੈ ਉਹ ਦੇਖਦੇ ਹਾਂ। ਜਿਵੇਂ ਕਿ ਜਦ ਬੱਚਾ ਸੌਣ ਤੋਂ ਉੱਠਣ ਵਾਲਾ ਹੁੰਦਾ ਹੈ ਤੇ ਉਸ ਤੋਂ 10-15 ਮਿੰਟ ਪਹਿਲਾਂ ਹੀ ਜੇ ਪ੍ਰੋਸੈਸਰ ਪਾਇਆ ਜਾਏ ਤਾਂ ਬੱਚੇ ਨੂੰ ਉਹਦੇ ਨਾਲ ਬਹੁਤ ਫਾਇਦਾ ਮਿਲਦਾ ਹੈ, ਜਿਹਦੇ ਵਿੱਚ ਕਿ ਐਗਜ਼ਾਮਪਲ ਦੇ ਤੌਰ ਤੇ ਕਿ ਸੋਨੂ ਬੇਟਾ ਉੱਠ ਜਾ, ਸੋਨੂ ਸਵੇਰ ਹੋ ਗਈ। ਇਹਦੇ ਵਿੱਚ ਅਸੀਂ ਬੱਚੇ ਦਾ ਨਾਂ ਲੈ ਰਹੇ ਹਾਂ ਬਾਰ-ਬਾਰ, ਸਵੇਰ ਦਾ ਸਮਾਂ ਬਾਰੇ ਦੱਸ ਰਹੇ ਹਾਂ ਤੇ ਉਸ ਬੱਚੇ ਦਾ ਸੁਣਨ ਦੀ ਵਿਕਾਸ ਹੋਣਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ ਤੇ ਨਾ ਕਿ ਸਾਨੂੰ ਹਿਲਾ ਕੇ ਉਸ ਬੱਚੇ ਨੂੰ ਉਠਾਉਣਾ ਪੈਂਦਾ ਹੈ। ਉਸ ਤੋਂ ਬਾਅਦ ਕਿ ਜਦ ਪ੍ਰੋਸੈਸਰ ਲਗਾਤਾ, ਉਸ ਤੋਂ ਬਾਅਦ ਉਹ ਦੇਖਣਾ ਕਿ ਪ੍ਰੋਸੈਸਰ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਬੈਟਰੀ ਕਮਜ਼ੋਰ ਤਾਂ ਨਹੀਂ ਹੋ ਗਈ ਜਾਂ ਕੋਈ ਤਾਰ ਤਾਂ ਨਹੀਂ ਹਿਲ ਗਈ। ਉਹਦੇ ਲਈ ਜਿੱਦਾਂ ਜਿਹੜੇ ਥੈਰੇਪੀ ਪਹਿਲਾਂ ਲੈ ਰਹੇ ਸੀ ਜਾਂ ਜਿਹੜੇ ਹੁਣ ਨਵੇਂ ਆਪਣੇ ਥੈਰੇਪਿਸਟ ਨਾਲ ਰਹਿੰਦੇ ਨੇ, ਉਹਨਾਂ ਦੀ ਲਿਸਨਿੰਗ ਟ੍ਰੇਨਿੰਗ ਸ਼ੁਰੂਆਤੀ ਦੌਰ ਵਿੱਚ ਕੀਤੀ ਜਾਂਦੀ ਹੈ, ਜਿਹਦੇ ਵਿੱਚ 6 ਆਵਾਜ਼ਾਂ ਦਾ ਆਪਾਂ ਟੈਸਟ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਲਿੰਗ 6 ਸਾਊਂਡ ਟੈਸਟ ਵੀ ਕਹਿੰਦੇ ਹਾਂ। ਇਹ ਆਵਾਜ਼ਾਂ ਦਾ ਬਹੁਤ ਮਹੱਤਵ ਹੈ ਕਿਉਂਕਿ ਇਹ ਮੋਟੀ ਤੋਂ ਲੈ ਕੇ ਬਰੀਕ ਆਵਾਜ਼ ਤੱਕ ਦਾ ਪੂਰਾ ਚੈੱਕ ਕਰਦੀ ਹੈ, ਜਿਹਦੇ ਨਾਲ ਸਾਨੂੰ ਇਹ ਪਤਾ ਚੱਲਦਾ ਹੈ ਕਿ ਬੱਚਾ ਹਰ ਤਰੀਕੇ ਦੀ ਆਵਾਜ਼ ਨੂੰ ਸਮਝ ਪਾ ਰਿਹਾ ਕਿ ਨਹੀਂ। ਤੇ ਉਮਰ ਦੇ ਹਿਸਾਬ ਨਾਲ ਹੀ ਸਾਨੂੰ ਉਸ ਬੱਚੇ ਦੇ ਰਿਸਪੌਂਸ ਵੀ ਦੇਖਣੇ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਜਦ ਬੱਚਾ ਪੂਰਾ ਦਿਨ ਪ੍ਰੋਸੈਸਰ ਲਗਾ ਕੇ ਰੱਖਦਾ ਹੈ ਤਾਂ ਉਹਨੂੰ ਉਸਦੇ ਲਈ ਸ਼ਾਬਾਸ਼ੀ ਦੇਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਨਾਲ ਦੱਸਦੇ ਹੋਏ ਕਿ ਤੁਸੀਂ ਉਹਨੂੰ ਸ਼ਾਬਾਸ਼ੀ ਦਿੱਤੀ ਤੇ ਤੁਸੀਂ ਕਾਹਦੇ ਵਾਸਤੇ ਉਹਨੂੰ ਦਿੱਤੀ। ਇਸ ਤਰੀਕੇ ਨਾਲ ਬੱਚਾ ਪੂਰਾ ਸਮਾਂ ਜਦ ਪ੍ਰੋਸੈਸਰ ਲਗਾਉਂਦਾ ਹੈ ਤੇ ਉਹਦਾ ਮਾਨਸਿਕ ਵਿਕਾਸ ਵੀ ਵੱਧ ਤੋਂ ਵੱਧ ਹੁੰਦਾ ਹੈ ਤੇ ਉਹ ਆਪਣੇ ਆਪ ਨੂੰ ਇਸ ਦੁਨੀਆ ਦਾ ਹਿੱਸਾ ਬਣਾਉਣਾ ਵੀ ਸ਼ੁਰੂ ਕਰ ਦਿੰਦਾ ਹੈ। ਇਹ ਕਿਵੇਂ ਹੁੰਦਾ ਹੈ ਅੱਗੇ ਤੁਹਾਨੂੰ ਦੱਸਾਂਗੇ। ਜਿਵੇਂ ਕਿ ਥੈਰੇਪੀ ਬਾਰੇ ਜਦ ਅਸੀਂ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲੀ ਇਹੀ ਸੋਚ ਆਉਂਦੀ ਹੈ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਅਸੀਂ ਕਲੀਨਿਕ ਜਾ ਕੇ ਥੈਰੇਪੀ ਨਹੀਂ ਕਰਾ ਪਾ ਰਹੇ। ਲੇਕਿਨ ਇਹ ਸੋਚਣਾ ਕਿ ਸਿਰਫ ਕਲੀਨਿਕ ਜਾ ਕੇ ਥੈਰੇਪੀ ਕਰਾਉਣ ਨਾਲ ਹੀ ਸਾਡੇ ਬੱਚੇ ਦਾ ਵਿਕਾਸ ਹੋ ਰਿਹਾ ਸੀ, ਇਹ ਸੋਚਣਾ ਥੋੜਾ ਗਲਤ ਹੈ। ਹਾਂ, ਤੁਹਾਨੂੰ ਮਦਦ ਮਿਲਦੀ ਹੈ, ਕਲੀਨਿਕ ਤੇ ਜਾਂਦੇ ਹੋ, ਲੇਕਿਨ ਥੈਰੇਪਿਸਟ ਤੁਹਾਨੂੰ ਹਫ਼ਤੇ 'ਚ 1 ਜਾਂ 2 ਦਿਨ ਬੁਲਾ ਰਹੇ ਨੇ ਤੇ ਉਹਦੇ ਵਿੱਚ ਕੁਝ % ਥੈਰੇਪੀ ਹੀ ਕਲੀਨਿਕ ਤੇ ਹੋ ਪਾਉਂਦੀ ਹੈ। ਲੇਕਿਨ ਬੱਚਾ ਤੁਹਾਡੇ ਨਾਲ ਜ਼ਿਆਦਾ ਸਮਾਂ ਬਤੀਤ ਕਰਦਾ ਹੈ ਘਰ ਦੌਰਾਨ ਵਿੱਚ। ਅੱਜ ਕੱਲ੍ਹ ਜਿਵੇਂ ਕਿ ਵੱਡਿਆਂ ਕੋਲ ਵੀ ਜ਼ਿਆਦਾ ਸਮਾਂ ਰਹਿੰਦਾ ਹੈ, ਘਰ ਤੋਂ ਕੰਮ ਕਰ ਰਹੇ ਨੇ ਤੇ ਬੱਚਿਆਂ ਨਾਲ ਸਮਾਂ ਬਤੀਤ ਕਰ ਸਕਦੇ, ਬੱਚੇ ਸਕੂਲ ਵੀ ਨਹੀਂ ਜਾ ਰਹੇ ਤੇ ਉਹਦੇ ਕਰਕੇ ਜ਼ਿਆਦਾ ਸਮਾਂ ਮਿਲਦਾ ਹੈ, ਜਿਹਦੇ ਨਾਲ ਕਿ ਤੁਸੀਂ ਬੱਚਿਆਂ ਨਾਲ ਵੱਧ ਤੋਂ ਵੱਧ ਮਿਹਨਤ ਕਰ ਸਕਦੇ ਹੋ, ਜਿਹਦੇ ਨਾਲ ਰਿਜ਼ਲਟ ਵੀ ਚੰਗੇ ਆ ਸਕਦੇ ਹੈ। ਉਹਦੇ ਲਈ ਤੁਸੀਂ ਆਨਲਾਈਨ ਥੈਰੇਪੀ ਵੀ, ਟੈਲੀਥੈਰੇਪੀ ਦੇ ਰਾਹੀਂ ਵੀ ਆਪਣੇ ਥੈਰੇਪਿਸਟ ਦੀ ਗਾਈਡੈਂਸ ਲੈ ਸਕਦੇ ਹੋ। ਅਸੀਂ ਇਹ ਵੀ ਦੇਖਦੇ ਹਾਂ ਕਿ ਜਿਹੜਾ ਬੱਚਾ ਨਿਆਣਾ ਜਿਹੜਾ ਹੁੰਦਾ ਹੈ, ਜਿਹੜਾ 12-15 ਮਹੀਨੇ ਦਾ ਬੱਚਾ ਹੁੰਦਾ ਹੈ,
ਉਹ ਬੱਚਾ ਹਲੇ ਉਹਦਾ ਦਿਮਾਗ ਬਹੁਤ ਪੋਲਾ ਹੁੰਦਾ ਹੈ ਤੇ ਉਹਦੀ ਸਿੱਖਣ ਦੀ ਵੀ ਉਮਰ ਚੰਗੀ ਹੁੰਦੀ ਹੈ ਤੇ ਉਸ ਬੱਚੇ ਨੂੰ ਜਦ ਅਸੀਂ ਸਿਖਾਉਂਦੇ ਹਾਂ ਤਾਂ ਉਹਦੇ ਰਿਜ਼ਲਟ ਬਹੁਤ ਬਿਹਤਰ ਆਉਂਦੇ ਹੈ ਕਿਉਂਕਿ ਜਦ ਬੱਚੇ ਦੀ ਉਮਰ ਵੱਧਦੀ ਜਾਂਦੀ ਹੈ ਤਾਂ ਉਹਦਾ ਦਿਮਾਗ ਵੀ ਸਖਤ ਹੁੰਦਾ ਜਾਂਦਾ ਹੈ ਤੇ ਬੱਚਾ ਆਪਣੀ ਮਰਜ਼ੀ ਵੀ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਹਨੂੰ ਸਿਖਾਉਣਾ ਥੋੜਾ ਔਖਾ ਰਹਿੰਦਾ ਹੈ ਲੇਕਿਨ ਜਦ ਤੁਸੀਂ ਉਸ ਬੱਚੇ ਨਾਲ ਵੀ ਪੂਰੀ ਮਿਹਨਤ ਕਰੋ ਠੀਕ ਤਰੀਕੇ ਨਾਲ ਮਿਹਨਤ ਕਰੋਗੇ ਤਾਂ ਉਹਦੇ ਦੇ ਰਿਜ਼ਲਟਸ ਵੀ ਬਹੁਤ ਚੰਗੇ ਆਣਗੇ ਇਸੇ ਲਈ ਘਰ ਵਿੱਚ ਰਹਿ ਕੇ ਬੱਚੇ ਨਾਲ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਘਰ ਦੇ এনवायरमेंट ਵਿੱਚ ਰਹਿ ਕੇ ਸਿੱਖੇ ਅੱਗੇ ਕਿਵੇਂ ਕਰ ਸਕਦੇ ਹਾਂ ਉਹਦੇ ਬਾਰੇ ਅਸੀਂ ਗੱਲ ਕਰਾਂਗੇ ਜਿਵੇਂ ਕਿ ਟਾਕ ਕਹਿਣ ਦਾ ਭਾਵ ਹੈ ਕਿ ਗੱਲਾਂ ਗੱਲਾਂ ਤੇ ਸਿਰਫ ਗੱਲਾਂ ਗੱਲਾਂ ਕਰਨ ਦੀ ਜ਼ਿੰਮੇਵਾਰੀ ਸਿਰਫ ਇੱਕ ਮਾਂ ਦੀ ਨਹੀਂ ਹੁੰਦੀ ਹੈ ਬਲਕਿ ਪੂਰੇ ਪਰਿਵਾਰ ਦੇ ਹਰ ਸਦੱਸਿਆ ਦੀ ਹੁੰਦੀ ਹੈ ਕਿਸੇ ਦਾ ਪਰਿਵਾਰ ਵੱਡਾ ਰਹਿੰਦਾ ਹੈ ਕਿਸੇ ਦਾ ਪਰਿਵਾਰ ਛੋਟਾ ਹੁੰਦਾ ਹੈ ਲੇਕਿਨ ਜਦੋਂ ਛੋਟੇ ਪਰਿਵਾਰ ਦੇ ਸਾਰੇ ਸਦੱਸਿਆ ਵੀ ਬੱਚਿਆਂ ਨਾਲ ਵੱਧ ਤੋਂ ਵੱਧ ਗੱਲਾਂ ਕਰਨਗੇ ਤੇ ਜਿਨ੍ਹਾਂ ਦੇ ਵੱਡੇ ਪਰਿਵਾਰ ਨੇ ਉਹਨਾਂ ਬੱਚਿਆਂ ਦੇ ਜਿਹੜੇ ਰਿਜ਼ਲਟਸ ਨੇ ਉਹਦੇ ਮੁਤਾਬਕ ਉਹਨਾਂ ਦਾ ਵੀ ਆਏਗਾ ਤੇ ਜਿਹੜੇ ਵੱਡੇ ਪਰਿਵਾਰ ਹੁੰਦੇ ਆ ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਦਾਦੂ ਹੈ ਦਾਦੀ ਨੇ ਪਾਪਾ ਮੰਮੀ ਇੱਕ ਨਿਆਣੇ ਨਾਲ ਗੱਲਾਂ ਕਰਦੇ ਨੇ ਤੇ ਵੱਧ ਤੋਂ ਵੱਧ ਜਦ ਆਪਣੇ ਆਪਣੇ ਹਿੱਸੇ ਦੀ ਗੱਲਾਂ ਦੱਸਦੇ ਨੇ ਤੇ ਬੱਚਾ ਵੱਧ ਸੁਣਦਾ ਹੈ ਤੇ ਉਹਦੀ ਭਾਸ਼ਾ ਦਾ ਵੀ ਵਿਕਾਸ ਹੁੰਦਾ ਹੈ ਜਿਵੇਂ ਕਿ ਸਾਡੇ ਕੋਲ ਇੱਕ ਬੱਚੀ ਆਂਦੀ ਸੀ ਨਿਆਣੀ ਤੇ ਉਹਦੇ ਦਾਦੀ ਨੇ ਨਾਲ ਆਣਾ ਉਹਨਾਂ ਨੇ ਲੁਕ ਜਾਣਾ ਦਾਦੀ ਕਿੱਥੇ ਗਏ ਲੱਭੋ ਦਾਦੀ ਕਿੱਥੇ ਗਏ ਦੇਖੀਏ ਦਾਦੀ ਕਿੱਥੇ ਗਏ ਤੇ ਇਸ ਤਰੀਕੇ ਨਾਲ ਉਹਨੇ ਲੱਭਣਾ ਜਿਵੇਂ ਕਿ ਘਰ ਵਿੱਚ ਉਹਦਾ ਭਰਾ ਹੈ ਤੇ ਉਹਦੀ ਉਹ 뮤직 ਕਲਾਸਿਸ ਲੈਂਦਾ ਸੀ ਤੇ ਉਹ ਆਪਣੀ ਭੈਣ ਨੂੰ ਉਹਦੇ ਨਾਲ ਰਲਾ ਕੇ ਉਹਨੂੰ ਬਿਠਾਉਂਦਾ ਸੀ ਜਦ ਉਹ ਬੱਚਾ ਸਾਰੇ ਗਾਮਾ ਉਹ ਇਸ ਤਰੀਕੇ ਨੂੰ ਆਵਾਜ਼ ਵਿੱਚ ਫਰਕ ਦਿੰਦਾ ਸੀ ਤੇ ਉਹ ਬੱਚੀ ਹਲੇ ਉਹਨਾਂ ਤੇ ਨਹੀਂ ਬੋਲ ਸਕਦੀ ਸੀ ਲੇਕਿਨ ਹਾਂ ਤੇ ਉਹ ਉਸ ਆਵਾਜ਼ ਨੂੰ ਸੋਹਣੇ ਤਰੀਕੇ ਨਾਲ ਸੁਣ ਕੇ ਉਹਨੂੰ ਨਾਲ ਕਰਨ ਦੀ ਕੋਸ਼ਿਸ਼ ਵੀ ਕਰਦੀ ਸੀ ਤੇ ਇੱਥੇ ਇਹ ਦੱਸਣਾ ਚਾਹੁੰਦੇ ਹਾਂ ਕਿ ਵੀ ਜਿੰਨਾ ਤੁਸੀਂ ਬੱਚੇ ਨਾਲ ਗੱਲਾਂ ਕਰੋਗੇ ਉਹਨਾਂ ਨੂੰ ਮਤਲਬ ਦੱਸਦੇ ਹੋਏ ਗੱਲਾਂ ਕਰੋਗੇ ਉਨਾ ਹੀ ਬੱਚਾ ਵਧੀਆ ਰਿਜ਼ਲਟਸ ਦੇਗਾ ਤੇ ਵੱਧ ਤੋਂ ਵੱਧ ਉਹ ਸਿੱਖ ਪਾਏਗਾ ਕੁਝ ਬੱਚਾ ਵੱਡਾ ਹੈ ਤੇ ਉਹਦੀ ਉਸ ਉਮਰ ਦੇ ਹਿਸਾਬ ਨਾਲ ਅਸੀਂ ਉਹਨੂੰ ਸਿਖਾ ਸਕਦੇ ਹਾਂ ਸਰਲ ਭਾਸ਼ਾ ਵਿੱਚ ਉਹਨੂੰ ਦੱਸ ਸਕਦੇ ਹਾਂ ਅੱਗੇ ਅਸੀਂ ਤੁਹਾਨੂੰ ਦੱਸਾਂਗੇ ਕਿ ਹਰ ਉਮਰ ਦੇ ਬੱਚੇ ਨਾਲ ਆਪਾਂ ਕਿਵੇਂ ਗੱਲ ਕਰ ਸਕਦੇ ਹਾਂ ਇੱਥੇ ਇਹ ਗੱਲ ਸਮਝਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਥੈਰੇਪੀ ਕੋਈ ਟਿਊਸ਼ਨ ਦਾ ਜਾਂ ਪੜ੍ਹਾਈ ਦਾ ਕੰਮ ਨਹੀਂ ਹੈ ਜਿਵੇਂ ਅਸੀਂ ਕਹਿੰਦੇ ਆ ਕਿ ਮਾਪਿਓ ਕਹਿੰਦੇ ਆ ਅੱਜ ਅਸੀਂ ਪੜ੍ਹਾ ਨਹੀਂ ਪਾਏ ਇਹ ਕਹਿਣਾ ਥੋੜਾ ਗਲਤ ਹੈ ਥੈਰੇਪੀ ਦਾ ਮਤਲਬ ਹੈ ਕਿ ਬੱਚੇ ਨੂੰ ਇੰਜੋਏ ਕਰਕੇ ਸਿਖਾਣਾ ਨਾ ਕਿ ਉਹਦਾ ਇੱਕ ਸਮਾਂ ਫਿਕਸ ਕਰਨਾ ਕਿ ਵੀ ਇਸ ਘੰਟੇ ਤੋਂ ਇਸ ਘੰਟੇ ਤੱਕ ਅਸੀਂ ਅੱਜ ਬੱਚੇ ਨੂੰ ਇੱਕ ਕੋਨੇ ਤੇ ਬਿਠਾ ਕੇ ਇੱਕ ਕੁਰਸੀ ਤੇ ਮੇਜ਼ ਤੇ ਬਿਠਾ ਕੇ ਕੁਝ ਸਮਾਨ ਲੈ ਕੇ ਆਪਾਂ ਬੱਚੇ ਦੀ ਅੱਜ ਥੈਰੇਪੀ ਕਰਨੀ ਹੈ ਨਹੀਂ ਥੈਰੇਪੀ ਤਾਂ ਹਰ ਵੇਲੇ ਦਾ ਕੰਮ ਹੈ ਉਹਨੂੰ ਇੱਕ ਟਿਊਸ਼ਨ ਬਣਾ ਕੇ ਬੋਰ ਨਹੀਂ ਕਰਨਾ ਤਾਂ ਕਿ ਬੱਚਾ ਥੋੜਾ ਜ਼ਿੱਦਪਨਾ ਦੱਸੇ ਇਹ ਉੱਠ ਕੇ ਭੱਜੇ ਤਾਂ ਮਾਪਿਓ ਕਹਿੰਦੇ ਕਿ ਸਾਡਾ ਬੱਚਾ ਸਾਡੇ ਕੋਲ ਤਾਂ ਬਹਿੰਦਾ ਹੀ ਨਹੀਂ ਹੈ ਤੇ ਇਹਦਾ ਧਿਆਨ ਤੁਹਾਨੂੰ ਰੱਖਣਾ ਚਾਹੀਦਾ ਹੈ ਕਿ ਥੈਰੇਪੀ ਟਿਊਸ਼ਨ ਵਾਂਗ ਨਹੀਂ ਸਿਖਾਣੀ ਬਲਕਿ ਕਿਵੇਂ ਸਿਖਾਣੀ ਹੈ ਉਹ ਅੱਗੇ ਦੇਖਾਂਗੇ ਜਿਵੇਂ ਕਿ ਤੁਸੀਂ ਇਸ ਤਸਵੀਰ ਵਿੱਚ ਦੇਖ ਰਹੇ ਹੋ ਕਿ ਜਦ ਸਾਰਾ ਪਰਿਵਾਰ ਦਾ ਮੈਂਬਰਸ ਇੱਕ ਇੱਕ ਕਰਕੇ ਜਿਹੜੇ ਬੱਚੇ ਦੀ ਰੁਚੀ ਵਾਲਾ ਕੰਮ ਹੈ ਜਿਵੇਂ ਕਿ ਇੱਕ ਨਿਆਣਾ ਬੱਚਾ ਟॉयज ਨਾਲ ਖੇਡ ਰਿਹਾ ਹੈ ਜਾਂ ਕੰਧੇ ਤੇ ਬੈਠਿਆ ਹੈ ਤੇ ਇਸ ਤਰੀਕੇ ਨਾਲ ਜਿਹੜਾ ਬੱਚਾ ਕੰਮ ਕਰ ਰਿਹਾ ਉਹਨੂੰ ਉਹਦੇ ਕੰਮ ਵਿੱਚ ਰਲਾ ਕੇ ਜਾਂ ਜੋ ਕੰਮ ਤੁਸੀਂ ਦਿਨ ਦੌਰਾਨ ਦੇ ਵਿੱਚ ਕਰ ਰਹੇ ਹੋ ਉਹਦੇ ਵਿੱਚ ਰਲ ਮਿਲ ਕੇ ਉਹਨੂੰ ਉਹਦੇ ਵਿੱਚ ਹੀ ਭਾਸ਼ਾ ਦੇ ਕੇ ਸੁਣਾ ਕੇ ਉਹਨੂੰ ਵੱਧ ਤੋਂ ਵੱਧ ਸਿਖਾ ਸਕਦੇ ਹੋ ਇਹ ਕਹਿਣਾ ਕਿ ਸਾਡੇ ਘਰ ਪ੍ਰਾਹੁਣੇ ਆ ਗਏ ਸਾਡੇ ਆਂਢ ਗੁਆਂਢ ਦੇ ਬੱਚੇ ਆ ਜਾਂਦੇ ਆ ਉਹ ਬਹੁਤ ਸ਼ੋਰੋਲਾ ਪਾਉਂਦੇ ਆ ਤੇ ਬੱਚਾ ਸਮਝ ਨਹੀਂ ਪਾਉਂਦਾ ਜਾਂ ਫਿਰ ਸਾਡੇ ਘਰ ਨਾ ਕੋਈ ਰਹਿਣ ਆ ਗਿਆ ਕਿਉਂਕਿ ਹੁਣ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਸਾਡੇ ਘਰ ਰਹਿਣ ਆ ਗਏ ਤੇ ਅਸੀਂ ਕੁਝ ਕੰਮ ਨਹੀਂ ਕਰਾ ਪਾਏ ਬਲਕਿ ਤੁਸੀਂ ਉਸ ਸਮੇਂ ਦਾ ਅੱਛਾ ਉਪਯੋਗ ਕਰਕੇ ਤੇ ਬੱਚੇ ਨੂੰ ਉਹਨਾਂ ਨਾਲ ਵੀ ਰਲਾ ਮਿਲਾ ਕੇ ਆਂਟੀ ਜੀ ਅੰਕਲ ਜੀ ਭੂਆ ਜੀ ਫੁੱਫੜ ਜੀ ਏਦਾਂ ਦੇ ਸ਼ਬਦਾਂ ਦਾ ਵੀ ਉਚਾਰਨ ਉਹਨੂੰ ਜਿੰਨਾ ਸੁਣਾਓਗੇ ਬੱਚਿਆਂ ਨੂੰ ਉਹਨਾਂ ਵੱਧ ਤੋਂ ਵੱਧ ਉਹਦਾ ਵੀ ਲਾਭ ਮਿਲੇਗਾ ਜਿਹੜਾ ਕਿ ਆਮ ਤੌਰ ਵਿੱਚ ਘਰ ਵਿੱਚ ਰਹਿ ਕੇ ਨਹੀਂ ਕਰ ਸਕਦੇ ਇਸ ਲਈ ਰਲ ਮਿਲ ਕੇ ਘਰ ਦੇ ਕੰਮਾਂ ਵਿੱਚ ਸਿਖਾਉਣਾ ਬੱਚੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਕਿਵੇਂ ਹੁੰਦਾ ਹੈ ਅਸੀਂ ਉਮਰ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਰ ਵੱਖਰੀ ਉਮਰ ਦੇ ਬੱਚੇ ਬਾਰੇ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਅਸੀਂ ਨਿਆਣਿਆਂ ਦੀ ਗੱਲ ਕਰਾਂਗੇ ਜਿਹੜੇ ਕਿ ਪਹਿਲੀ ਉਮਰ ਤੋਂ ਲੈ ਕੇ 3 ਸਾਲ ਦੀ ਉਮਰ ਦੇ ਬੱਚੇ ਹੁੰਦੇ ਨੇ ਇਹਨਾਂ ਬੱਚਿਆਂ ਨੂੰ ਤੁਸੀਂ ਕਿਵੇਂ ਸਿਖਾ ਸਕਦੇ ਹੋ
ਜਿਵੇਂ ਕਿ ਜਦ ਸਵੇਰ ਦਾ ਸਮਾਂ ਹੈ ਜਾਂ ਤੁਸੀਂ ਕੋਈ ਅੱਜ ਘਰ ਵਿੱਚ ਜਨਮ ਦਿਨ ਮਨਾਉਣ ਲੱਗੇ ਹੋ, ਬੱਚੇ ਨੂੰ ਤਿਆਰ ਕਰਨਾ ਨਿਆਣੇ ਨੂੰ, ਤੇ ਤੁਸੀਂ ਉਹਦੇ ਨਾਲ ਕਿਵੇਂ ਸਿਖਾਓਗੇ? ਜਿੱਦਾਂ ਦਾਦੀ ਜਾਂ ਮੰਮਾ ਬੱਚੇ ਨੂੰ ਤਿਆਰ ਕਰ ਰਹੇ ਨੇ, ਅੱਛਾ ਆ ਜਾਓ, ਨਹੀਂ ਨਹੀਂ ਹੋਗੀ, ਮੇਰਾ ਸੋਹਣਾ ਪੁੱਤ ਬਣ ਗਿਆ, ਹੁਣ ਕਾਕੇ ਨੂੰ ਪਾਊਡਰ ਪਾਈਏ, ਪਾਊਡਰ ਕਿੱਥੇ ਕਿੱਥੇ ਪਾਈਏ, ਉਹ ਹੈਂਡੀ ਹੈਂਡੀ ਤੇ ਪਾਈਏ, ਨੱਕ ਤੇ ਵੀ ਲਾਤਾ, ਇਹ ਨੱਕ ਤੇ ਨਹੀਂ ਲਾਣਾ ਸੀ, ਅੱਛਾ ਚਲੋ ਹੁਣ ਸ਼ਰਟ ਪਾਈਏ, ਕਿਹੜੀ ਸ਼ਰਟ ਪਾਣੀ, ਨੀਲੀ ਪਾਣੀ, ਨਾ ਨੀਲੀ ਪਾਵਾਂਗੇ, ਨੀਲੀ ਸ਼ਰਟ ਪਾਓ, ਆਹਾ ਚਲੋ ਡਾਈਪਰ ਪਾਈਏ, ਨਾ ਪਹਿਲਾਂ ਡਾਈਪਰ ਤੋਂ ਸੁਸੂ ਕਰ ਲੋ, ਸੁਸੂ ਕਰਾਓ, ਸੁਸੂ ਹੋ। ਤੇ ਇਸ ਤਰੀਕੇ ਨਾਲ ਜਦ ਅਸੀਂ ਏਦਾਂ ਦੀ ਆਵਾਜ਼ਾਂ ਨੂੰ ਵੀ ਲੈਂਦੇ ਹਾਂ, ਜਿਨ੍ਹਾਂ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ 6 ਆਵਾਜ਼ਾਂ ਦੀ ਗੱਲ ਕਰਦੇ ਹਾਂ, ਤੇ ਇਸ ਤਰੀਕੇ ਦੀ ਆਵਾਜ਼ ਅਸੀਂ ਨਿਆਣੇ ਨੂੰ ਸੁਣਾਉਣਾ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਕਿ ਉਹਦੇ ਸੁਣਨ ਦੀ ਪਹਿਚਾਨ ਹੋਣਾ ਆਵਾਜ਼ਾਂ ਵੱਲ ਧਿਆਨ ਦਿੰਦਾ ਹੈ। ਫਿਰ ਆਪਾਂ ਕਿਹਾ, ਅੱਛਾ ਨੀਲੀ ਨਿੱਕਰ ਮੈਚਿੰਗ ਮੈਚਿੰਗ ਦੀ ਪਾਣੀ, ਹਾਏ ਅੱਜ ਤਾਂ ਮੀਂਹ ਪੈ ਗਿਆ, ਅੱਜ ਤਾਂ ਥੋੜੀ ਜਿਹੀ ਠੰਡੀ ਵੀ ਹੈ, ਚਲੋ ਬੂਟੀਆਂ ਪਾ ਲਈਏ, ਟੋਪੀ ਪਾ ਲਈਏ, ਹੁਣ ਤਾਂ ਮੇਰਾ ਨਿਆਣਾ ਤਿਆਰ ਹੋ ਗਿਆ, ਸੋਹਣਾ ਬਣ ਗਿਆ। ਤੇ ਏਦਾਂ ਤਿਆਰ ਕਰਕੇ ਤੁਸੀਂ ਬੱਚੇ ਨੂੰ ਹੋਰ ਕੰਮਾਂ ਜਿਹੜੇ ਤੁਸੀਂ ਘਰ ਵਿੱਚ ਬੱਚੇ ਨਾਲ ਕਰਦੇ ਹੋ, ਜਾਂ ਹੋਰ ਸਦੱਸਿਆ ਜਿਹੜੇ ਆਪਣੇ ਆਪਣੇ ਹਿੱਸੇ ਦੇ ਕੰਮ ਕਰਦੇ ਨੇ, ਉਹਨਾਂ ਵਿੱਚ ਵੀ ਰਲਾ ਸਕਦੇ ਹੋ। ਇੱਕ ਅਸੀਂ ਐਕਟੀਵਿਟੀ ਬਹੁਤ ਜ਼ਿਆਦਾ ਘਰ ਵਿੱਚ ਨਿਆਣਿਆਂ ਨਾਲ ਬਹੁਤ ਸਾਰੇ ਜਣੇ ਹੀ ਕੀ ਕਰਦੇ ਨੇ, ਜਿਵੇਂ ਦਾਦੀ ਨੇ ਆਪਣੇ ਆਪ ਨੂੰ ਛੁਪਾ ਲਿਆ, ਪੀਕਾਬੂ ਜਿਹਨੂੰ ਕਹਿੰਦੇ ਅਸੀਂ, ਚਾਹ ਵਾਲੀ ਗੇਮ, ਉਹ ਦਾਦੀ ਕਿੱਥੇ ਗਈ, ਦਾਦੀ ਕਿੱਥੇ ਗਈ, ਚਾਹ ਦਾਦੀ ਆ ਗਈ, ਉਹ ਵੀਰਾ ਕਿੱਥੇ ਗਿਆ, ਆਹਾ ਵੀਰਾ ਆ ਗਿਆ। ਤੇ ਇਸ ਤਰੀਕੇ ਨਾਲ ਸਰਪ੍ਰਾਈਜ਼, ਅਚਾਨਕ, ਇਸ ਤਰੀਕੇ ਨਾਲ ਬੱਚਾ ਉਹ ਸੁਣਨ ਵਿੱਚ ਵੀ ਜ਼ਿਆਦਾ ਵੱਧ ਤੋਂ ਵੱਧ ਧਿਆਨ ਵੀ ਦਿੰਦਾ ਹੈ, ਨਾ ਕਿ ਚਿਹਰੇ ਦੇ ਹਾਵ ਭਾਵ, ਤੇ ਉਸ ਆਵਾਜ਼ਾਂ ਨੂੰ ਵੀ ਸਮਝਣਾ ਬਹੁਤ ਚੰਗੇ ਤਰੀਕੇ ਨਾਲ ਸ਼ੁਰੂ ਕਰਦਾ ਹੈ। ਤੇ ਇਸੇ ਉਮਰ ਵਿੱਚ ਅਸੀਂ ਕਿਤਾਬਾਂ ਵੀ ਯੂਜ਼ ਕਰਦੇ ਹਾਂ ਬੱਚਿਆਂ ਨਾਲ, ਜਿਹੜੀ ਕਿ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਕਿ ਅਸੀਂ ਜਾਨਵਰਾਂ ਦੀ ਆਵਾਜ਼ ਹੋਏ ਜਾਂ ਟਰਾਂਸਪੋਰਟ ਦੀ, ਜਿਵੇਂ ਕਿ ਮੇਰੇ ਕੋਲ ਕਿਤਾਬ ਹੈ, ਇਹ ਜਾਨਵਰਾਂ ਦੀ ਆਵਾਜ਼ ਲਈ ਅਸੀਂ ਯੂਜ਼ ਕਰ ਸਕਦੇ ਹਾਂ। ਉਹ ਦੇਖੀਏ ਕੌਣ ਆ ਗਿਆ, ਕਿਹੜਾ ਜਾਨਵਰ ਆਇਆ, ਅੱਜ ਕਿਹੜਾ ਆਇਆ, ਸਨੇਕ ਹੋ ਗਿਆ। ਤੇ ਆਪਾਂ ਬੱਚੇ ਨੂੰ ਪਹਿਲਾਂ ਆਵਾਜ਼ ਸੁਣਾਈ, ਦੱਸਿਆ, ਇਸ ਤੱਕ ਉਹ ਬੱਚਾ ਇਸ ਟਾਈਮ ਹੁਣ ਸੁਣਨ ਵੱਲ ਜ਼ਿਆਦਾ ਧਿਆਨ ਦੇ ਰਿਹਾ ਹੁੰਦਾ ਹੈ, ਨਾ ਕਿ ਤੁਹਾਡੇ ਵੱਲ, ਤੇ ਬੱਚਾ ਉਸ ਗੱਲ ਨੂੰ ਸਮਝਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਇਸ ਤਰੀਕੇ ਨਾਲ ਰੋਜ਼-ਰੋਜ਼ ਦੇ ਜਿਹੜੇ ਬੱਚਿਆਂ ਨਾਲ ਕੰਮ ਹੁੰਦੇ ਨੇ, ਦਾਦੀ ਨਾਲ, ਦਾਦੂ ਨਾਲ, ਤੇ ਉਹ ਆਪਣੇ ਆਪਣੇ ਹਿੱਸੇ ਦਾ ਜਦ ਬੱਚੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਦੱਸਦੇ ਨੇ ਕਿ ਜੈ ਜੈ ਕਰੋ, ਫਿਰ ਦਾਦੂ ਆਪਣੇ ਦੋਸਤਾਂ ਨਾਲ ਮਿਲਾਉਂਦੇ, ਸਤਿ ਸ਼੍ਰੀ ਅਕਾਲ ਕਰੋ, ਪਾਪਾ ਜਾ ਰਹੇ ਨੇ, ਟਾਟਾ ਬਾਏ ਬਾਏ ਕਰੋ। ਤੇ ਇਸ ਤਰੀਕੇ ਨਾਲ ਆਵਾਜ਼ਾਂ ਦਾ ਫਰਕ ਕਰਨਾ। ਇਹਦੇ ਵਿੱਚ ਇਸ ਉਮਰ ਵਿੱਚ ਰਾਈਮਸ ਦਾ ਵੀ ਬਹੁਤ ਮਹੱਤਵ ਹੈ, ਜਿਹਦੇ ਵਿੱਚ ਕਿ ਜਿੱਦਾਂ ਮੀਂਹ ਪੈ ਗਿਆ, ਤੁਸੀਂ ਆਪਣੀ ਆਪਣੀ ਭਾਸ਼ਾ ਵਿੱਚ ਵੀ ਉਹਨਾਂ ਰਾਈਮਸ ਨੂੰ ਬੋਲ ਸਕਦੇ ਹੋ, ਮੀਂਹ ਇੱਥੋਂ ਜਾ, ਜਾਂ ਰੇਨ ਰੇਨ ਗੋਵੇ, ਜਿਹੜੀ ਵੀ ਭਾਸ਼ਾ ਵਿੱਚ ਤੁਸੀਂ ਉਹ ਰਾਈਮ ਨੂੰ ਦੱਸਣਾ ਚਾਹੁੰਦੇ ਹੋ ਬੱਚੇ ਨੂੰ, ਉਹ ਰਾਈਮਸ ਦਾ ਵੱਧ ਤੋਂ ਵੱਧ ਯੂਜ਼ ਕਰਨਾ। ਰਿੰਗਾ ਰਿੰਗਾ ਰੋਜ਼ਿਸ, ਲਾਸਟ ਵਿੱਚ ਡਾਊਨ ਤੇ ਡਾਊਨ, ਏਦਾਂ ਬੋਲ ਕੇ ਬੱਚੇ ਨੂੰ ਸਮਝਾਣਾ, ਤੇ ਤੁਸੀਂ ਵੀ ਦੇਖਦੇ ਹੋ ਕਿ ਬੱਚਾ ਕਿੱਦਾਂ ਰਿਸਪੌਂਸ ਦਿੰਦਾ ਹੈ। ਇਸ ਤਰੀਕੇ ਨਾਲ ਨਿਆਣਿਆਂ ਨਾਲ ਵੱਧ ਤੋਂ ਵੱਧ ਗੱਲਾਂ ਕਰੋ, ਤਾਂ ਕਿ ਬੱਚੇ ਦਾ ਸੁਣਨ ਤੇ ਧੀਰੇ ਧੀਰੇ ਭਾਸ਼ਾ ਬਣਨ ਵਿੱਚ ਉਹਨੂੰ ਮਦਦ ਮਿਲੇ। ਅੱਗੇ ਅਸੀਂ ਦੇਖਾਂਗੇ, ਜਿਵੇਂ ਕਿ ਸਕੂਲ ਵਾਲੇ ਬੱਚੇ, ਜਿਹੜੇ 3 ਸਾਲ ਤੋਂ ਲੈ ਕੇ 5 ਸਾਲ ਤੱਕ ਦੀ ਉਮਰ ਦੇ ਬੱਚੇ ਹੁੰਦੇ ਨੇ, ਉਹਨਾਂ ਨਾਲ ਆਪਾਂ ਕਿਵੇਂ ਗੱਲਾਂ ਕਰਦੇ ਹਾਂ। ਜਿਹੜੇ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਇਹਦੇ ਵਿੱਚ ਬੱਚੇ ਨਾਲ ਦੱਸਿਆ ਜਾ ਰਿਹਾ ਹੈ ਕਿ ਹੁਣ ਖਾਣ ਦਾ ਸਮਾਂ ਹੈ, ਤੇ ਕਿਵੇਂ ਕਿਵੇਂ ਉਹਨੇ ਟੇਬਲ ਲਗਾਉਣੀ ਹੈ। ਲੇਕਿਨ ਹਰ ਬੱਚੇ ਦੇ, ਹਰ ਘਰ ਦੇ ਆਪਣੇ ਇੱਕ ਤੌਰ ਤਰੀਕੇ ਹੁੰਦੇ ਨੇ, ਆਪਣੇ ਤਰੀਕੇ ਨਾਲ ਅਸੀਂ ਖਾਣਾ ਖਾਂਦੇ ਹਾਂ, ਕੋਈ ਸਟੀਲ ਪਲੇਟ ਵਿੱਚ, ਕੋਈ ਕੱਚ ਦੀ ਪਲੇਟ ਵਿੱਚ, ਕੋਈ ਪੱਤਲ ਵਿੱਚ, ਤੇ ਜਿਵੇਂ ਵੀ ਜਿਹਦਾ ਘਰ ਦਾ ਮਾਹੌਲ ਹੁੰਦਾ, ਅਸੀਂ ਉਸ ਹਿਸਾਬ ਨਾਲ ਬੱਚੇ ਨੂੰ ਸਿਖਾਉਂਦੇ ਹਾਂ। ਹੁਣ ਇਸ ਉਮਰ ਵਿੱਚ ਅਸੀਂ ਬੱਚੇ ਨਾਲ ਜਿਹੜਾ ਕਿ ਸਾਡੇ ਟਾਰਗੇਟਸ ਨੇ, ਕਿ ਅੱਜ ਅਸੀਂ ਬੱਚੇ ਨੂੰ ਰਸੋਈ ਦੇ ਸਮਾਨ ਬਾਰੇ ਦੱਸਣਾ ਚਾਹੁੰਦੇ ਹਾਂ, ਜਾਂ ਖਾਣ ਪੀਣ ਬਾਰੇ ਦੱਸਣਾ ਚਾਹੁੰਦੇ ਹਾਂ, ਜਾਂ ਕੁਰਸੀ ਮੇਜ਼ ਬਾਰੇ ਕਿ ਕਿਵੇਂ ਲਗਾਉਣੀ ਹੈ ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ, ਉਹ ਅਸੀਂ ਪਹਿਲਾਂ ਹੀ ਪਲਾਨ ਕਰਦੇ ਹਾਂ। ਤੇ ਉਸ ਹਿਸਾਬ ਨਾਲ ਬੱਚੇ ਨੂੰ ਉਸ ਸਰਲ ਵਾਕ ਵਿੱਚ ਅੱਗੇ ਸ਼ਬਦ ਨੂੰ ਰੱਖਦੇ ਹੋਏ ਬੋਲਦੇ ਹਾਂ, ਜਿਵੇਂ ਕਿ ਅੱਛਾ ਚਲੋ ਬੇਟਾ ਪਲੇਟ ਲੈ ਕੇ ਆਓ, ਕੌਲੀ ਲੈ ਕੇ ਆਓ, ਚਮਚ ਲੈ ਕੇ ਆਓ, ਜੇ ਅਸੀਂ ਹਲੇ ਉਹਨੂੰ ਰਸੋਈ ਦੇ ਸਮਾਨ ਬਾਰੇ ਦੱਸ ਰਿਹਾ। ਜਾਂ ਫਿਰ ਪਾਪਾ ਨੂੰ ਪੁੱਛੋ, ਰੋਟੀ ਖਾਣਗੇ, ਚੌਲ ਖਾਣਗੇ, ਸਲਾਦ ਵਿੱਚ ਖੀਰਾ ਖਾਣਗੇ, ਪਿਆਜ਼ ਖਾਣਗੇ। ਇਸ ਤਰੀਕੇ ਨਾਲ ਬੱਚੇ ਨਾਲ ਗੱਲ ਕੀਤੀ ਜਾਂਦੀ ਹੈ।
ਤੇ ਜਿਹੜੇ ਬੱਚੇ ਥੋੜੇ ਜਿਹੇ ਅੱਗੇ ਪਹੁੰਚ ਗਏ ਨੇ, ਜਿਨ੍ਹਾਂ ਦੀ ਭਾਸ਼ਾ ਥੋੜੀ ਜਿਹੀ ਬਣ ਗਈ ਹੈ, ਉਹਨਾਂ ਲਈ ਚੇਂਜ ਹੋ ਜਾਂਦਾ ਹੈ। ਜਿਵੇਂ ਕਿ ਤੁਸੀਂ ਕਿਹਾ ਕਿ ਅੱਛਾ ਕੋਲੀ ਤਾਂ ਪਲੇਟ ਲੈ ਕੇ ਆਓ, ਇਸ ਤਰੀਕੇ ਨਾਲ ਬੱਚਿਆਂ ਨਾਲ ਗੱਲ ਕੀਤੀ ਜਾਂਦੀ। ਤੇ ਕਿਤਾਬਾਂ ਦਾ ਯੂਜ਼, ਸਟੋਰੀ ਬੁੱਕਸ ਦਾ ਯੂਜ਼ ਕਰਨਾ, ਰੋਲ ਪਲੇਸ, ਕਿਚਨ ਸੈਟ, ਡਾਕਟਰ ਸੈਟ, ਕਰਾਫਟ ਐਕਟੀਵਿਟੀ ਵੀ ਵੱਧ ਤੋਂ ਵੱਧ ਇਸ ਉਮਰ ਦੇ ਬੱਚਿਆਂ ਨਾਲ ਕੀਤੀ ਜਾਣੀ ਬਹੁਤ ਜ਼ਰੂਰੀ ਹੈ। ਅੱਗੇ ਟੀਨੇਜਰਸ, ਕਹਿਣ ਦਾ ਮਤਲਬ 13 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਵਿੱਚ ਜਿਨ੍ਹਾਂ ਦਾ ਇੰਪਲਾਂਟ ਹੁੰਦਾ ਹੈ, ਉਹਨਾਂ ਨਾਲ ਆਪਾਂ ਜਿਵੇਂ ਕਿ ਅਗਲੀ ਤਸਵੀਰ ਵਿੱਚ ਦੇਖਾਂਗੇ, ਜਿਵੇਂ ਕਿ ਇਸ ਕੁੜੀ ਇੱਕ ਨਵੀਂ ਰੈਸਿਪੀ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੈ ਤੇ ਇਹਦੇ ਬਾਰੇ ਇੰਸਟਰਕਸ਼ਨ ਦੇਣਾ ਕਿ ਅੱਛਾ ਪੈਨ ਲੈ ਲਓ, ਅੱਜ ਆਪਾਂ ਨਵਾਂ ਸੈਂਡਵਿਚ ਬਣਾਵਾਂਗੇ ਜਾਂ ਪੀਜ਼ਾ ਬਣਾਵਾਂਗੇ, ਪਾਸਤਾ ਬਣਾਵਾਂਗੇ। ਇਸ ਉਮਰ ਤੱਕ ਆ ਕੇ ਬੱਚਾ ਫੋਨ ਕਲਿੱਪ ਦਾ ਵੀ ਯੂਜ਼ ਕਰ ਸਕਦਾ ਹੈ ਤੇ ਉਹ YouTube ਦੇ ਰਾਹੀਂ ਨਵੀਂ ਰੈਸਿਪੀ ਦੇਖ ਸਕਦਾ ਹੈ। ਉਹਦੇ ਲਈ ਉਹਨੂੰ ਕੀ ਸਮਾਨ ਚਾਹੀਦਾ ਹੈ, ਉਹ ਆਨਲਾਈਨ ਸ਼ਾਪਿੰਗ ਦੀ ਲਿਸਟ ਬਣਾਉਣਾ, ਉਹਦਾ ਵੀ ਯੂਜ਼ ਕਰ ਸਕਦਾ ਹੈ ਫੋਨ ਕਲਿੱਪ ਲਗਾ ਕੇ। ਫਿਰ ਕੋਈ ਘਰ ਵਿੱਚ ਜਨਮ ਦਿਨ ਆ ਰਿਹਾ ਹੈ ਤੇ ਕੇਕ ਬਣਾਉਣਾ, ਏਦਾਂ ਦੀ ਨਵੀਂ ਰੈਸਿਪੀ ਰਾਹੀਂ ਤੁਸੀਂ ਉਹਨਾਂ ਬੱਚਿਆਂ ਨਾਲ ਰਲ ਮਿਲ ਕੇ ਉਹਨੂੰ ਸਿਖਾ ਸਕਦੇ ਹੋ ਤੇ ਦੱਸ ਸਕਦੇ ਹੋ। ਇਸ ਉਮਰ ਦੇ ਬੱਚਿਆਂ ਨੂੰ ਦੋਸਤਾਂ ਯਾਰਾਂ ਨਾਲ ਵੀ ਬਹੁਤ ਸਨੇਹ ਹੁੰਦਾ ਹੈ ਤੇ ਜਿਹੜੇ ਬੱਚੇ ਅੱਜ ਕੱਲ ਸਮਾਰਟ ਟੀਵੀ ਤੇ ਜਾਂ ਫੋਨ ਤੇ ਟੀਵੀ ਸੀਰੀਜ਼ ਦੇਖਣਾ, ਵੈਬ ਸੀਰੀਜ਼ ਦੇਖਣਾ, ਨਵੀਆਂ ਫਿਲਮਾਂ ਦੇਖਣਾ ਤੇ ਉਹਦੇ ਬਾਰੇ ਗੱਲਾਂ ਸਾਂਝਾ ਕਰਨਾ ਚਾਹੁੰਦੇ ਨੇ, ਤੇ ਇਸ ਉਮਰ ਵਿੱਚ ਉਸ ਦੇ ਰਾਹੀਂ ਬੱਚਿਆਂ ਨੂੰ ਕਾਫੀ ਕੁਝ ਸਿੱਖਣ ਦਾ ਲਾਭ ਚੁੱਕਦੇ ਨੇ ਤੇ ਹੋਰ ਆਪਣੇ ਦੋਸਤਾਂ ਯਾਰਾਂ ਨਾਲ ਵੀ ਚੰਗੇ ਤਰੀਕੇ ਨਾਲ ਗੱਲਾਂ ਵੀ ਸ਼ੇਅਰ ਕਰ ਪਾਉਂਦੇ ਆ। ਅੱਗੇ ਮੈਂ ਤੁਹਾਨੂੰ ਪੋਸਟ ਲਿੰਗੁਅਲ ਐਡਲਟਸ ਬਾਰੇ ਦੱਸਣਾ ਚਾਹੁੰਦੀ ਹਾਂ, ਜਿਹੜੇ ਕਿ ਕਿਸੇ ਕਾਰਨਵਸ਼ ਉਹਨਾਂ ਦੀ ਸੁਣਨ ਦੀ ਸ਼ਕਤੀ ਚਲੀ ਗਈ, ਲੇਕਿਨ ਉਹਨਾਂ ਦੀ ਭਾਸ਼ਾ ਸੀ। ਤੇ ਇੱਥੇ ਇਹ ਸੋਚਣਾ ਕਿ ਭਾਸ਼ਾ ਤੇ ਹੈ ਲੇਕਿਨ ਹਲੇ ਸਿਰਫ ਸੁਣਨ ਦੀ ਦਿੱਕਤ ਆਈ ਤੇ ਇੰਪਲਾਂਟ ਹੋ ਗਿਆ, ਹੁਣ ਸੁਣਨਾ ਵੀ ਠੀਕ ਹੋ ਗਿਆ। ਲੇਕਿਨ ਹੁਣ ਫਰਕ ਪੈ ਗਿਆ ਹੈ ਕਿ ਜਿਹੜਾ ਨਾਰਮਲ ਹੀਅਰਿੰਗ ਸੀਗੀ ਉਸ ਤੋਂ ਥੋੜੇ ਜਿਹੇ ਸਿਗਨਲ ਪ੍ਰੋਸੈਸ ਕਰਨ ਵਿੱਚ ਫਰਕ ਪੈਂਦਾ ਹੈ ਪ੍ਰੋਸੈਸਰ ਰਾਹੀਂ, ਤੇ ਇਸ ਲਈ ਇਹਨਾਂ ਲਈ ਵੀ ਥੈਰੇਪੀ ਦਾ ਬਹੁਤ ਮਹੱਤਵ ਰਹਿੰਦਾ ਹੈ, ਜਿਹਦੇ ਵਿੱਚ ਕਿ ਨਵੇਂ ਤਰੀਕੇ ਦੇ ਸਿਗਨਲ ਨੂੰ ਪਰਸੀਵ ਕਰਨਾ, ਸੁਣਨਾ ਤੇ ਜਿਵੇਂ ਕਿ ਉਹਨਾਂ ਨਾਲ, ਲੇਕਿਨ ਜਿਹੜੀ ਅਸੀਂ ਗੱਲ ਸਾਂਝਾ ਕਰਦੇ ਨਾ, ਜਿਵੇਂ ਕਿ ਕਿਸੇ ਨੂੰ ਅਖਬਾਰ ਪੜ੍ਹਨ ਦਾ ਸ਼ੌਕ ਹੈ ਜਾਂ ਕਿਸੇ ਨੂੰ ਅੱਜ ਤਾਜ਼ੀ ਖਬਰ ਕੀ ਆਈ ਹੈ ਉਹਦੇ ਬਾਰੇ ਗੱਲਾਂ ਕਰਨਾ, ਤੇ ਇਸ ਤਰੀਕੇ ਨਾਲ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਜਿਵੇਂ ਪੁਰਾਣੀ ਫੋਟੋ ਕੱਢ ਕੇ ਉਹਦੇ ਬਾਰੇ ਗੱਲਾਂ ਕਰਨਾ। ਇਹਦੇ ਵਿੱਚ ਫੋਨ ਕਲਿੱਪ ਦਾ ਯੂਜ਼ ਕਰਕੇ ਜਿਨ੍ਹਾਂ ਦੇ ਬੱਚੇ ਬਾਹਰ ਰਹਿੰਦੇ ਨੇ ਉਹਨਾਂ ਨਾਲ ਗੱਲ ਕਰ ਸਾਂਝਾ ਕਰਨਾ ਕਿ ਉਹਨਾਂ ਦਾ ਕੀ ਹਾਲ ਹੈ, ਕਿਵੇਂ ਕੰਮ ਚੱਲ ਰਿਹਾ ਹੈ ਜਾਂ ਕਿਵੇਂ ਪੜ੍ਹਾਈ ਚੱਲ ਰਹੀ ਹੈ, ਤੇ ਇਸ ਤਰੀਕੇ ਨਾਲ ਹੋਰ ਘਰ ਦੇ ਸਦੱਸਿਆ ਵੀ ਉਹਨਾਂ ਨਾਲ ਵੱਧ ਤੋਂ ਵੱਧ ਗੱਲਾਂ ਕਰਨ ਤੇ ਉਹਨਾਂ ਨੂੰ ਉਹਦਾ ਬਹੁਤ ਲਾਭ ਮਿਲੇਗਾ। ਮੈਂ ਆਸ਼ਾ ਕਰਦੀ ਹਾਂ ਕਿ ਮੇਰੇ ਦਿੱਤੇ ਗਏ ਸੁਝਾਅ ਜਾਂ ਜਿਹੜੀ ਮੈਂ ਤੁਹਾਡੇ ਐਕਟੀਵਿਟੀਜ਼ ਦੱਸੀਆਂ ਨੇ ਉਹ ਤੁਹਾਨੂੰ ਘਰ ਵਿੱਚ ਬੱਚਿਆਂ ਨਾਲ ਕੰਮ ਕਰਨ ਲਈ ਮਦਦ ਕਰੇਗੀ ਤੇ ਤੁਸੀਂ ਉਹਦਾ ਪੂਰਾ ਲਾਭ ਵੀ ਚੁੱਕੋਗੇ। ਧੰਨਵਾਦ।